ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਰਾਜ ਕੁਮਾਰ ਚੱਬੇਵਾਲ ਦੇ ਹੱਕ ਵਿੱਚ ਕੀਤੇ ਜਾ ਰਹੇ ਚੋਣ ਪ੍ਰਚਾਰ ਨੂੰ ਹੋਰ ਤੇਜ਼ ਕਰਨ ਲਈ ਫਗਵਾੜਾ ਤੋਂ ਕਾਂਗਰਸ ਦੇ ਦਿਹਾਤੀ ਪ੍ਰਧਾਨ ਦਲਜੀਤ ਰਾਜੂ ਦੀ ਅਗਵਾਈ ਵਿੱਚ ਹਰਗੋਬਿੰਦ ਨਗਰ ਫਗਵਾੜਾ ਵਿਖੇ ਦਫ਼ਤਰ 'ਚ ਕਾਂਗਰਸੀ ਬਲਾਕ ਸਮਿਤੀ ਮੈਂਬਰਾਂ ਅਤੇ ਸਰਪੰਚਾਂ ਪੰਚਾਂ ਨਾਲ ਮੀਟਿੰਗ ਕੀਤੀ ਗਈ ਅਤੇ ਉਹਨਾਂ ਦੀਆਂ ਡਿਊਟੀਆਂ ਲਗਾ ਕੇ ਚੋਣ ਪ੍ਰਚਾਰ ਨੂੰ ਹੋਰ ਤੇਜ਼ ਕਰਨ ਦੀ ਅਪੀਲ ਕੀਤੀ ਗਈ। ਕੋਈ ਫਰਕ ਨਹੀਂ ਕਰ ਰਿਹਾ, ਤੁਹਾਨੂੰ ਮੇਰੀ ਇਸ ਗੱਲ ਦਾ ਗੁੱਸਾ ਹੀ ਕਰੇ। ਆਪਾਂ ਆਪਣੇ ਆਪਣੇ ਪਿੰਡਾਂ 'ਚ ਜਾਂ ਆਪਣੇ ਆਪਣੇ ਜ਼ੋਨਾਂ ਨੂੰ ਅਸੀਂ 5 ਜ਼ੋਨਾਂ 'ਚ ਵੰਡ ਦਿੱਤਾ ਹੈ। 4 ਜ਼ੋਨਾਂ ਦਾ ਇੱਕ ਅਸੀਂ ਅੱਜ ਇੰਚਾਰਜ ਲਾ ਦੇਣਾ ਔਰ 4 ਜਿਹੜੇ ਇੰਚਾਰਜ ਲੱਗਣੇ 5 ਉਹਨਾਂ ਕੋਲ ਅਸੀਂ ਜਵਾਬ ਲੈਣਾ, ਉਹ ਤੁਹਾਡੇ ਕੋਲ ਲੈਣਾ। ਜਿੱਥੇ ਤੁਹਾਨੂੰ ਲੋੜ ਲੱਗਦੀ ਆ ਵੀ ਤੁਹਾਡੇ 'ਚ ਪਿੰਡ ਕਿਉਂਕਿ ਤੁਸੀਂ ਇਲੈਕਸ਼ਨ ਲੜੀ ਹੈ, ਤੁਹਾਨੂੰ ਪਤਾ ਵੀ ਪਿੰਡਾਂ ਕਮਜ਼ੋਰ ਆ ਵੀ ਆਪਾਂ ਇੱਥੋਂ ਹਾਰਦੇ ਹਾਂ ਜਾਂ ਇੱਥੋਂ ਜਿੱਥੇ ਵੀ ਜਿੱਦਾਂ ਤੁਸੀਂ ਕਹਿੰਦੇ ਹਾਂ, ਕੱਲ੍ਹ ਨੂੰ ਇਹ ਨਾ ਗੱਲ ਕਹੋ ਵੀ ਸਾਨੂੰ ਆਹ ਚੀਜ਼ ਨਹੀਂ ਮਿਲੀ ਤਾਂ ਅਸੀਂ ਇਲੈਕਸ਼ਨ ਹਾਰ ਗਏ। ਪੋਸਟਰ ਚਾਹੀਦੇ ਆ, ਜੋ ਵੀ ਚਾਹੀਦਾ ਤੁਸੀਂ ਅੱਜ ਦੱਸ ਸਕਦੇ ਹਾਂ, ਕੱਲ੍ਹ ਨੂੰ ਕੋਈ ਬਹਾਨਾ ਨਹੀਂ ਚਾਹੀਦਾ ਕਿਉਂਕਿ ਗਿਣਤੀ ਦੇ ਦਿਨ ਰਹਿ ਗਏ 7। ਕੋਈ 2 ਦਿਨ ਤਾਂ ਚੋਣ ਜ਼ਾਬਤਾ ਖਤਮ ਹੀ ਹੋ ਜਾਣਾ ਅਤੇ ਆਪਾਂ 7 ਦਿਨਾਂ 'ਚ ਹੁਣ ਟੱਚ ਕਰਨਾ ਜੀ। ਤੁਸੀਂ ਦੇਖ ਲਓ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿਹੜੇ ਕਿਹੜੇ ਪਿੰਡ ਆਪਾਂ ਕਮਜ਼ੋਰ ਹਾਂ, ਕਿੱਥੇ ਕਿੱਥੇ ਪ੍ਰੋਬਲਮ ਆ, ਉਹ ਆਪਾਂ ਡੋਰ ਟੂ ਡੋਰ ਜਾਣਾ। ਜਿਹੜੇ ਜ਼ੋਨ ਇੰਚਾਰਜ ਸੀ ਉਹ ਜਿਹੜਾ ਇੰਚਾਰਜ ਹੋਣਾ ਉਹ ਜ਼ੋਨ ਇੰਚਾਰਜ ਵੀ ਉਹਨਾਂ ਜਾਣਗੇ ਪਲੱਸ ਬਲਾਕ ਸਮਿਤੀ ਮੈਂਬਰ ਵੀ। ਹਰੇਕ ਪਿੰਡ 'ਚ ਆਪਣੇ 2 ਮੋਹਤਵਾਰ ਤਾਂ ਹੁੰਦੇ ਹੀ ਆ, 3 ਉਹ ਆਪੇ 4-5 ਬੰਦੇ ਹੋ ਗਏ, ਆਪੇ 20 ਬੰਦੇ ਇਕੱਠੇ ਹੋ ਗਏ ਤਾਂ ਆਪੇ ਪਿੰਡ ਸਾਰਾ ਹੋ ਜਾਂਦਾ। ਬਲਾਕ ਸਮਿਤੀ ਮੈਂਬਰ ਸਾਹਿਬਾਨ, ਪੰਚ ਲੰਬਰਦਾਰ, ਪਰਵਰਤੇ ਚੱਕਰ, ਮੈਂ ਦੇਖ ਰਿਹਾ ਕਿ ਜਿਹੜੀ ਦਿਹਾਤੀ ਦੀ ਇਹ ਕਰੀਮ ਹੈ ਕਾਂਗਰਸ ਪਾਰਟੀ ਦੀ ਜਿਹੜੀ ਵਿਅਕਤੀ ਆ, ਹਾਂ ਠੀਕ ਹੈ, ਪਿੰਡਾਂ ਦੇ ਵਿੱਚ ਮੀਟਿੰਗਾਂ ਤਕਰੀਬਨ ਡਾਕਟਰ ਚੱਬੇਵਾਲ ਹੋਣਾ ਦਿੰਦੀ ਔਰ ਸਰਦਾਰ ਜਗਿੰਦਰ ਸਿੰਘ ਜੀ ਮਾਨ ਬਹੁਤ ਪਿੰਡਾਂ 'ਚ ਆਲਮੋਸਟ 90% ਜਿਹੜੇ ਪਿੰਡ ਕਵਰ ਕਰ ਚੁੱਕੇ ਆ, ਪਰ ਉਹਨਾਂ ਮੀਟਿੰਗਾਂ ਤੋਂ ਬਿਨਾਂ ਕੋਈ ਹਲਚਲ ਨਹੀਂ ਪਿੰਡਾਂ 'ਚ ਦਿੱਸੀ। ਜੇ ਆਪਾਂ ਪਿੰਡਾਂ 'ਚ ਜਾਂਦੇ ਹਾਂ ਜਿੱਦਾਂ ਇਲੈਕਸ਼ਨਾਂ 'ਚ ਆਪਾਂ ਨੂੰ ਚਾਹੀਦਾ ਵੀ ਕਿਤੇ ਕੋਈ ਝੰਡਾ ਨਹੀਂ ਲੱਗਾ ਦਿਸਦਾ, ਕਿਤੇ ਕੋਈ ਸਟਿੱਕਰ ਨਹੀਂ ਲੱਗਾ ਦਿਸਦਾ, ਕਿਤੇ ਡੋਰ ਟੂ ਡੋਰ ਨਹੀਂ ਹੋ ਰਹੀ, ਕਿਤੇ ਪੈਫਲੈਟ ਨਹੀਂ ਕਿਸੇ ਨੂੰ ਦਿੱਤਾ ਜਾ ਰਿਹਾ। ਇਹ ਜਿਹੜੀਆਂ ਚੀਜ਼ਾਂ ਆ ਇਸ ਕਮੀ ਨੂੰ ਦੂਰ ਕਰਨ ਵਾਸਤੇ ਅੱਜ ਦੀ ਆਪਾਂ ਇਹ ਮੀਟਿੰਗ ਰੱਖੀ ਆ। ਉਹ ਠੀਕ ਹੈ ਵੀ ਲੋਕ ਸਭਾ ਦਾ ਇਲੈਕਸ਼ਨ ਜਿਹੜਾ ਹੁੰਦਾ ਉਹ ਤਕਰੀਬਨ 10 ਦਿਨ ਦਾ ਹੀ ਹੁੰਦਾ, ਇਹ ਬਹੁਤ ਜ਼ਿਆਦਾ ਲੰਬਾ ਸਮਾਂ ਨਹੀਂ ਚੱਲਦਾ, MLA ਦਾ ਜਿਹੜਾ ਇਲੈਕਸ਼ਨ ਹੁੰਦਾ ਉਹ ਜ਼ਿਆਦਾ ਲੰਬੇ ਸਮਾਂ। ਬਿਊਰੋ ਰਿਪੋਰਟ, ਸਾਈ ਟੀਵੀ। ਸਿਰਫ ਖਬਰਾਂ ਜਾਣਨ ਦੇ ਲਈ ਨਹੀਂ, ਸੱਭਿਆਚਾਰਕ ਪ੍ਰੋਗਰਾਮ, ਖਾਸ ਮੁਲਾਕਾਤ, ਖਾਸ ਮੁਲਾਕਾਤ ਦੇ ਵਿੱਚ ਸੋਸ਼ਲ ਇਸ਼ੂ, ਪੋਲੀਟੀਕਲ ਇਸ਼ੂ, ਇਹਨਾਂ ਸਾਰੇ ਇਸ਼ੂਜ਼ ਨੂੰ ਜਾਣਨ ਦੇ ਲਈ ਸਬਸਕ੍ਰਾਈਬ ਕਰੋ ਆਪਣਾ YouTube ਚੈਨਲ ਸਾਂਝ ਟੀਵੀ।